सत श्री अकाल दोस्तों, तुसी देख रहे हो लिविंग इंडिया न्यूज़ ते मैं दलजीत अजनोहा। दोस्तों असी अक्सर अपने मंच तो उन्हां लोगों इस लिया के गल करते हैं जिहड़े समाज की गल करते हैं, लोगों की गल करते हैं, जनहित की गल करते हैं। तो उस लड़ी के हित हुशियारपुर तो समाज सेवक चिंतक ते चिंतन करने वाले परमजीत सिंह सचदेवा जी जिहड़े आने वाले 1 अक्तूबर में एक साइकलोथान करा रहे हैं, उसका की मतलब की उद्देश है, की परपज है उन्होंने, आप संबंध में उन्होंने गलबात करेंगे, कदों तो किहड़ा इवेंट है, की उसके पार्टीसपेट कौन कर रहा है, इस सारी गलबात इन्होंने। सो सचदेवा साहब, तुहाडा स्वागत है जी लिविंग इंडिया में। लिविंग इंडिया के सारे दर्शकों को प्यार भरी सत श्री अकाल। सर, जिहड़ा तुसीं साइकलोथान करा रहे हो जिहदे संबंध दे विच 1 अक्तूबर नूं आ, उह की है, की मुख मंतव की है उस साइकलोथान? साडे फिट बाइकर क्लब काफ़ी समय तो शहर के लोगों को सेहत के प्रति और अलग अलग समाजिक मुद्दों के प्रति लैके जागरूक करती रही है। इस सिलसिले से असी 9 अप्रैल में बीते दिन जिहड़ा 9 अप्रैल निकल के गया, असी एक हुशियारपुर साइकलोथॉन एक ईवेंट कराया सी, जिस देश भर के 268 साइकलिस्ट है जिन्होंने ये पार्टिसिपेट किया। और वो जो ईवेंट कराया तो साढ़े काफ़ी फीडबैक सूँ लोगों की मिली भी सूँ, जे 100 किलोमीटर का ईवेंट कराया जी, तुम छोटे बच्चों वास्ते भी कोई ईवेंट कराओ, तो असी सूँ सुझाव अच्छा लगे। तो फिर असी सारे ने रल के फैसला किया भी असी जे स्कूलों के बच्चे आ स्टूडेंट्स है तो उन्होंने भी आप इस लहर में जोड़िए। तो उस करके असी जो 1 अक्तूबर में सचदेवा स्टॉक हुशियारपुर साइकलोथॉन जूनियर जी 2023 वो असी करवा जा रहे हैं। ये सारे स्टूडेंट जोड़े आ ओपन सेगा, स्कूलों के हो चाहे कॉलेज हो या किसी भी अकैडमी पढ़ते, वो अपने आप को रजिस्टर करा सकते। सर, कि लगता कि जो हूँ तक रजिस्ट्रेशन हो चुकी है और किन्नी थोड़ी हैगी है, जिसे इन्ने व्यक्ति या इन्ने बच्चे ये पूरी उन्होंने कपैसिटी किन्नी है? देखो, मैंने ये दस दिया, तुम्हें बहुत खुशी हो रही है भी साडा जिहड़ा ये ईवेंट हो जा रहा है, ये इंडिया का वन ऑफ द बिगेस्ट ईवेंट हो जा रहा है जी। सब तो व्डा नहीं है लेकिन वन ऑफ द बिगेस्ट है, और ये साढ़े 3000 तो उपर पार्टीसपेंट हो गए। ये साढ़े 2 ग्रुप बनाए ने असी बच्चों के, 1 10 साल तो छोटे तो 1 10 साल तो व्डे जी। जिहड़े छोटे बच्चों का ग्रुप 4 किलोमीटर का और व्ड्या का असी 16 किलोमीटर का जो रूट जो अलग अलग तय जो किया जी। सर, ये जो साइकिल साइकलोथान साइकिल होने थोड़े वालों प्रोवाइड ज उन्होंने अपने आप कोई हो जो हो गए साइकिल? नहीं, साइकिल तो सबू अपने अपने लैके आने, पॉसीबल नहीं है भी 3000 जो पार्टीसपेंट्स है जी तो उन्होंने असी साइकिल भी असी प्रोवाइड करिए, यह नहीं है। असी किसी भी बच्चे कोई भी पैसा असी चार्ज नहीं कर रहे, सिर्फ रजिस्ट्रेशन फीस असी 50 रुपये रखी है, ताकि सिर्फ उ बच्चे रजिस्टर करा जे वाकई सीरीयस है अपने इस ईवेंट में लैके, और रिफंडेबल है। ਜਿਹੜਾ ਜਿਹੜਾ ਬੱਚਾ ਪਾਰਟੀਸਪੇਟ ਕਰੇਗਾ, ਜਿਹੜਾ ਉਹਨੇ ਰਜਿਸਟ੍ਰੇਸ਼ਨ ਫੀ ਦਿੱਤੀ ਆ ਉਹ ਨਾਲ ਹੀ ਉਹਨੂੰ ਰਿਫੰਡ ਕਰ ਦਿੱਤੀ ਜਾਵੇ। ਸਰ, ਹੁਣ ਤੱਕ ਕਿੰਨੀ ਰਜਿਸਟ੍ਰੇਸ਼ਨ ਹੋ ਚੁੱਕੀ? ਟੋਟਲ ਪਾਰਟੀਸਪੇਟ ਸਾਡੇ 3000 ਤੋਂ ਉੱਪਰ ਕ੍ਰੋਸ ਆਲਰੇਡੀ ਕਰ ਚੁੱਕੇ ਆ, ਔਰ ਇਹ ਮੈਂ ਦੱਸ ਰਿਹਾ ਤੁਹਾਨੂੰ ਵੀ ਜਿੰਨੇ ਵੀ ਸਾਡੇ ਪਾਰਟੀਸਪੇਟਸ ਹੋਣਗੇ ਜੀ, ਅਸੀਂ ਹਰ ਇੱਕ ਬੱਚੇ ਨੂੰ ਇੱਕ ਵਧੀਆ ਡਿਜ਼ਾਈਨਰ ਕੁਆਲਿਟੀ ਦੀ ਟੀ ਸ਼ਰਟ, ਇੱਕ ਟੋਪ ਕੁਆਲਿਟੀ ਦਾ ਮੈਡਲ ਔਰ ਸਰਟੀਫਿਕੇਟ ਹਰ ਇੱਕ ਪਾਰਟੀਸਪੇਟ ਨੂੰ ਅਸੀਂ ਦੇਣ ਜਾ ਰਹੇ ਹਾਂ। ਔਰ ਉਸ ਤੋਂ ਇਲਾਵਾ ਰਿਫਰੈਸ਼ਮੈਂਟ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ, ਇਹ ਸਵੇਰੇ 6 ਵਜੇ 1 ਅਕਤੂਬਰ ਨੂੰ ਰਿਪੋਰਟਿੰਗ ਟਾਈਮ ਹੈ ਲਾਜਵੰਤੀ ਆਊਟਡੋਰ ਸਟੇਡੀਅਮ ਜੀ, 6 ਵਜੇ ਤੋਂ 7 ਵਜੇ ਤੱਕ ਜਿਹੜਾ ਇਹਦਾ ਕਿੱਟ ਡਿਸਟ੍ਰੀਬਿਊਸ਼ਨ ਹੋਏਗੀ, ਔਰ 7 ਵਜੇ ਜਿਹੜਾ ਇਹਨੂੰ ਫਲੈਗ ਆਫ ਕੀਤਾ ਜਾਏਗਾ, ਔਰ ਮਿਡ ਵਿੱਚ ਵੀ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ, ਔਰ ਜਦੋਂ ਇਹ ਈਵੈਂਟ ਕੰਪਲੀਟ ਹੋਏਗਾ ਉਸ ਵੇਲੇ ਵੀ ਅਸੀਂ ਜਿਹੜਾ ਪੂਰੀ ਰਿਫਰੈਸ਼ਮੈਂਟ ਦਾ ਜਿਹੜਾ ਇੰਤਜ਼ਾਮ ਅਸੀਂ ਕੀਤਾ ਜਾਏ। ਸਰ, ਇਹ ਲਾਜਵੰਤੀ ਤੋਂ ਸ਼ੁਰੂ ਹੋ ਕੇ ਕੀ ਇਹਦਾ ਰੂਟ ਕਿਹੜਾ ਕਿਹੜਾ ਹੋਊਗਾ ਜਿਹਦੇ ਵਿੱਚ ਇਹ ਬੱਚੇ ਜਾਣਗੇ? ਰੂਟ ਜਿਹੜਾ ਹੈਗਾ, ਜਿਹੜਾ ਛੋਟੇ ਬੱਚਿਆਂ ਦਾ ਪਹਿਲਾਂ ਈਵੈਂਟ ਕਰਵਾਇਆ ਜਾਏਗਾ 4 ਕਿਲੋਮੀਟਰ ਦਾ ਜੀ, ਉਹ ਅਸੀਂ ਲਾਜਵੰਤੀ ਸਟੇਡੀਅਮ ਤੋਂ ਸ਼ੁਰੂ ਕਰਕੇ ਜਿੱਦਾਂ ਹੀ ਉਹ ਮੇਨ ਰੂਟ 'ਤੇ ਆਉਣਗੇ ਉੱਥੋਂ ਰਾਈਟ ਟਰਨ ਕਰਕੇ ਟੁਵਰਡਸ ਟਾਂਡਾ ਬਾਈਪਾਸ, ਟਾਂਡਾ ਬਾਈਪਾਸ ਉਹ ਭਗਵਾਨ ਸ਼੍ਰੀ ਵਾਲਮੀਕ ਦੀ ਜਿੱਥੇ ਮੂਰਤੀ ਹੈ ਉੱਥੇ ਤੱਕ ਆਉਣਗੇ, ਉੱਥੋਂ ਰਾਈਟ ਟਰਨ ਕਰਕੇ ਮਹਾਵੀਰ ਪੁਲ, ਭਗਵਾਨ ਮਹਾਵੀਰ ਪੁਲ, ਮਹਾਵੀਰ ਪੁਲ ਤੋਂ ਫਿਰ ਚੋਹ ਦੇ ਨਾਲ ਨਾਲ ਹੁੰਦੇ ਹੋਏ ਫਿਰ ਦੁਬਾਰਾ ਉਹ ਜਿਹੜੇ ਆ ਭੰਗੀ ਚੋਹ ਦੇ ਪੁਲ, ਉੱਥੋਂ ਦੁਬਾਰਾ ਵਾਪਸੀ ਐਂਟਰੀ ਲਾਜਵੰਤੀ ਦੇ ਵਿੱਚ ਜਿਹੜੀ ਇਹਦੀ ਹੋਏਗੀ, ਜਿਹੜੇ ਛੋਟੇ 4 ਕਿਲੋਮੀਟਰ ਦਾ ਰੂਟ ਹੈ ਜੀ। ਜਿਹੜਾ 15-16 ਕਿਲੋਮੀਟਰ ਦਾ ਜਿਹੜਾ ਰੂਟ ਹੈਗਾ ਉਹ ਲਾਜਵੰਤੀ ਸਟੇਡੀਅਮ ਤੋਂ ਬਾਹਰ ਨਿਕਲ ਕੇ ਲੈਫਟ ਨੂੰ ਟਰਨ ਕਰਨਗੇ ਟੁਵਰਡਸ ਪ੍ਰਭਾਤ ਚੌਂਕ ਜੀ, ਪ੍ਰਭਾਤ ਚੌਂਕ ਤੋਂ ਆਉਣਗੇ ਉਹ ਸੈਸ਼ਨ ਚੌਂਕ, ਸੈਸ਼ਨ ਚੌਂਕ ਤੋਂ ਸਦਰ ਥਾਣਾ ਚੌਂਕ, ਸਦਰ ਥਾਣਾ ਚੌਂਕ ਤੋਂ ਸਿੱਧਾ ਹੁੰਦੇ ਹੋਏ ਇੱਥੇ ਸਚਦੇਵਾ ਸਟਾਕਸ ਮਿਡਵੇ ਪੁਆਇੰਟ ਹੈ, ਇੱਥੇ ਰਿਫਰੈਸ਼ਮੈਂਟ ਦਾ ਪ੍ਰਬੰਧ ਵੀ ਕੀਤਾ ਗਿਆ ਸਾਰੇ ਪਾਰਟੀਸਪੈਂਟਸ ਦਾ। ਇਸ ਤੋਂ ਬਾਅਦ ਇਹ ਸਿੱਧਾ ਇੱਥੋਂ ਹੁੰਦੇ ਹੋਏ ਨਵੀਆਂ ਕਚਹਿਰੀਆਂ ਤੋਂ ਜਿਹੜਾ ਬਾਈਪਾਸ ਦਾ ਟੀ ਪੁਆਇੰਟ ਆਏਗਾ, ਉੱਥੋਂ ਰਾਈਟ ਟਰਨ ਕਰਨਗੇ ਟੁਵਰਡਸ ਚੰਡੀਗੜ੍ਹ ਰੋਡ, ਚੰਡੀਗੜ੍ਹ ਰੋਡ ਜਿੱਥੇ ਗ੍ਰੀਨ ਫੀਲਡ ਹੈ ਉੱਥੋਂ ਰਾਈਟ ਨੂੰ ਟਰਨ ਕਰਨਗੇ ਸ਼ਹਿਰ ਦੇ ਵਿੱਚ ਟੁਵਰਡਸ ਸੈਕਟਰੀਏਟ, ਸ਼੍ਰੀ ਸ਼ਹੀਦ ਭਗਤ ਸਿੰਘ ਚੌਂਕ, ਸ਼ਿਮਲਾ ਪਹਾੜੀ ਚੌਂਕ ਔਰ ਧੋਬੀ ਘਰ।
ਧੋਬੀ ਘਾਟ ਤੋਂ ਲੈਫਟ ਨੂੰ ਲੈ ਕੇ ਫਿਰ ਸਿੱਧਾ ਉਹ ਭੰਗੀ ਪੋਲ ਦੇ ਚੋਹ ਤੇ ਦੁਸਹਿਰਾ ਗਰਾਉਂਡ ਦੇ ਨਾਲ ਨਾਲ ਜਾ ਕੇ ਉਸ ਤੋਂ ਬਾਅਦ ਸਿੱਧਾ ਲਾਜਵੰਤੀ ਜਾ ਕੇ ਇਹਦੀ ਸਮਾਪਤੀ ਹੋ। ਸਰ ਆਪਾਂ ਜੇ ਗੱਲ ਕਰੀਏ ਸਾਈਕਲੋਥਾਨ ਦੇ ਜਿਵੇਂ ਉਦੇਸ਼ ਹੈ ਇਹਦਾ ਮਤਲਬ ਹੈ ਨਸ਼ਾ ਮੁਕਤ ਪੰਜਾਬ ਦੇ ਨਾਲ ਦੀ ਨਾਲ ਹੁਸ਼ਿਆਰਪੁਰ ਨੂੰ ਪਲਾਸਟਿਕ ਮੁਕਤ ਕਰਨਾ, ਕੀ ਇਸ ਸਾਈਕਲੋਥਾਨ ਦੇ ਮੈਸੇਜ ਦਿੰਦੇ ਜਾਣਗੇ ਜਾਂ ਸਿਰਫ ਅਤੇ ਸਿਰਫ ਸਾਈਕਲਿੰਗ? ਇਹ ਸਾਈਕਲਿੰਗ ਸਾਡਾ ਦੇਖੋ ਦੋ ਥੀਮ ਨੂੰ ਅਸੀਂ ਲੈ ਕੇ ਚੱਲੇ ਹਾਂ। ਅੱਗੇ ਵੀ ਜਿਸ ਤਰ੍ਹਾਂ ਜਦੋਂ ਕੋਵਿਡ ਸੀ ਅਸੀਂ ਕੋਵਿਡ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਟੀਕਾਕਰਨ ਵਾਸਤੇ ਵੀ ਅਸੀਂ ਕੀਤਾ, ਫਿਰ ਅਸੀਂ ਪਲਾਸਟਿਕ ਫ੍ਰੀ ਦਾ ਤਾਂ ਪਹਿਲਾਂ ਵੀ ਕਰਦੇ ਪਏ ਹਾਂ, ਔਰ ਇਸੇ ਜਿਹੜਾ ਈਵੈਂਟ ਹੈ ਇਹਨੂੰ ਅਸੀਂ ਦੋ ਥੀਮ ਲੈ ਕੇ ਅਸੀਂ ਚੱਲੇ ਹਾਂ। ਪਹਿਲਾ ਥੀਮ ਹੈ ਜਿਹੜਾ ਸਾਡਾ ਆਲਰੇਡੀ ਹੁਸ਼ਿਆਰਪੁਰ ਨੂੰ ਅਸੀਂ ਪਲਾਸਟਿਕ ਮੁਕਤ ਕਰਨ ਵਿੱਚ ਲੋਕਾਂ ਨੂੰ ਜਾਗਰੂਕ ਕਰਨਾ, ਜਿਹੜਾ ਪਲਾਸਟਿਕ ਫ੍ਰੀ ਹੁਸ਼ਿਆਰਪੁਰ ਜੀ। ਔਰ ਦੂਸਰਾ ਜਿਸ ਤਰ੍ਹਾਂ ਤੁਸੀਂ ਜਾਣਦੇ ਵੀ ਪੰਜਾਬ ਸਰਕਾਰ ਵੀ ਨਸ਼ਿਆਂ ਨੂੰ ਲੈ ਕੇ, ਪੁਲਿਸ ਪ੍ਰਸ਼ਾਸਨ ਵੀ ਔਰ ਲੋਕਾਂ ਨੂੰ ਯੂਥ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਉਸ ਸਿਲਸਿਲੇ 'ਚ ਪ੍ਰਸ਼ਾਸਨ ਨਾਲ ਅਸੀਂ ਉਹਨਾਂ ਨਾਲ ਕੋਪਰੇਟ ਕਰ ਲਿਆ ਸੀ, ਜਿਹੜਾ ਸਪੈਸ਼ਲ ਇਹਦਾ ਥੀਮ ਰੱਖਿਆ ਹੈ ਪੰਜਾਬ ਅਗੇਂਸਟ ਡਰੱਗਸ ਜੀ। ਅਤੇ ਉਸ ਥੀਮ ਨੂੰ ਲੈ ਕੇ ਇਹ ਦੋ ਥੀਮ ਨੂੰ ਲੈ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਤੁਸੀਂ ਪਲਾਸਟਿਕ ਨੂੰ ਜਿਹੜਾ ਉਹ ਦੂਜੇ ਕੂੜੇ 'ਚ ਮਿਕਸ ਨਾ ਕਰੋ, ਔਰ ਯੂਥ ਨੂੰ ਕਹਾਂਗੇ ਆਪਣਾ ਮੋਬਾਈਲ ਅਤੇ ਨਸ਼ਿਆਂ ਵੱਲ ਨਾ ਹੋ ਕੇ ਖੇਡਾਂ ਵੱਲ ਆਓ, ਆਪਣੀ ਸਿਹਤ ਦਾ ਧਿਆਨ ਰੱਖੋ। ਸਰ ਇਸ ਸਾਰੇ ਸਾਈਕਲੋਥਾਨ ਨੂੰ ਲੈ ਕੇ ਸੁਰੱਖਿਆ ਪ੍ਰਬੰਧਾਂ ਬਾਰੇ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜੇ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਉਹਨਾਂ ਦੀ ਸੁਰੱਖਿਆ ਵਿਵਸਥਾ ਬਾਰੇ ਕਿਸ ਪ੍ਰਬੰਧ ਜਿਹੜੇ? ਅਸੀਂ ਮੈਨੂੰ ਇਸ ਗੱਲ ਦਾ ਤਾਜ਼ਾ ਤੁਹਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਸਾਡੇ ਡੈਪਟੀ ਕਮਿਸ਼ਨਰ ਜਿਹੜੇ ਹੁਸ਼ਿਆਰਪੁਰ ਦੇ ਮੈਡਮ ਕੋਲ ਉਮਰ ਮਿੱਤਲ ਜੀ, ਉਹਨਾਂ ਨੇ ਸਾਨੂੰ ਬਹੁਤ ਅੱਛਾ ਤਰੀਕੇ ਨਾਲ ਕੋਪਰੇਟ ਕੀਤਾ। ਅਸੀਂ ਉਹਨਾਂ ਨੂੰ ਜਦੋਂ ਈਵੈਂਟ ਦੇ ਬਾਰੇ ਦੱਸਿਆ ਤਾਂ ਉਹਨਾਂ ਨੇ ਕੱਲ੍ਹ ਸਪੈਸ਼ਲ ਮੀਟਿੰਗ ਇਸੇ ਸਿਲਸਿਲੇ 'ਚ ਬੁਲਾਈ ਸੀ ਤਾਂ ਕਿ ਪ੍ਰਸ਼ਾਸਨ ਦੀ ਸਾਨੂੰ ਪੂਰੀ ਸਹਿਯੋਗ ਮਿਲ ਰਿਹਾ। ਅਸੀਂ SSP ਸਰਤਾਰ ਸਿੰਘ ਚਾਹਲ ਜੀ ਉਹਨਾਂ ਨੂੰ ਵੀ ਮਿਲ ਕੇ ਆਏ,